अस्सलाम वालेकुम। प्रोग्राम मथे चमकन तारे लैके थोड़ी अपनी मेजबान शमीम खान थोड़ी खिदमत हाजिर है ते ए प्रोग्राम थोड़े लिए पेश करते ने जकाउद्दीन आसिफ। मेरे मेहनतकश भ्राओ, ए प्रोग्राम थोड़ा है, साड़ी हमेशा तो थोड़े लिए दुआ रही है, जिथे रहो सेहतमंद रहो। जो दुआ तुहानू देनी आ ना तो एकदम ज़हन च ख्याल आया कि मौसम तो बदल रहा है और तुहानू पहले तो सारिया गलों का पता ही होंदा है, लेकिन फिर भी इस माइक राही असं छोटिया छोटिया तक इदा तुहानू करते रहने ना। मौसम बदल रहा है मेरे मेहनतकश भ्राओ, तुसी अपनी सेहत का बहुत ख्याल रखना है, खासकर खाण पीन विच। हुण ऐ नहीं सोचना कि असी खट्टियां मिठियां ठंडियां चीज़ां फौरी शुरू कर दिए, बई हले गर्मियां तो नहीं ना आईयां, मौसम ही बदल रहा है ना। इस तो अलावा ओढ़ने बिछाने च भी अपना खास ख्याल रखना है। बिल्कुल ऐ नहीं समझना कि हुण गर्मियां आ गईयां ने तो हुण असी जल्दी जल्दी अपने स्वेटर जर्सियां उतार दिए, नहीं। यह मौसम जिहड़ा हुंदा है ना, दरमियाना मौसम जदों रुत बदल रही हुंदी है, यह इंसानी सेहत लई नुकसानदेह हुंदा है, इहदे लई एहतियाती तदाबीरां अख्तियार करनियां चाहीदियां ने। मेहनतकश भ्राओ, तुहानू पता है ना कि प्रोग्राम का एक सिलसिला हुंदा ना मसाली मेहनतकश नाल मुलाकात। जी जनाब, इस वेले भी साढ़े स्टूडियो च साढ़े लिए काबिले एहतराम हस्ती बुजुर्ग मौजूद ने, जिहड़े नाम ही इन्हां दा मिस्त्री अल्लाह दित्ता ते इह राजगीरी करदे सन ते अज कल इह इक दुकान चला रहे ने, और इस तो अड्डे मौसीकी दे बड़े शौकीन ने, खासकर पुरानी मौसीकी जिहड़ी है ना उन्हां नू इकट्ठा करदे रहिंदे ने ते सुनदे रहिंदे ने, ते रेडियो दे कीन लिसनर ने, यानी रेडियो बड़ी दिलचस्पी दे नाल सुनते ने। इस वेले साडे नाल स्टूडियो च मौजूद ने ते इन्हां नाल गल्लबात दा सिलसिला टोरनगे प्रोग्राम दे प्रोड्यूसर जकाउद्दीन आसिफ, ते मैं बगैर वेला जाया कि ते माइक जिहड़ा ना इन्हां दोहां दे हैंड ओवर करती हां। जी आसिफ भाई, बहुत शुक्रिया शमीम खान। मेहनत का साथी हो, वैसे तुसी साडे मिसाली मेहनत कशां नाल गल्लबात करदे रहिंदे हो, को शमीम खान दी इक बड़ी अच्छी आदत है, बस सारियां आदतां अच्छी ने कि यह मेहनत कश लभ लभ के जिस शोबे च वो कम करदे ने लभ के लियांदियां ने, और अज इन्हां ने जिम्मेदारी मैनूं दित्ती है कि इन्हां नाल तुसी इंटरव्यू करो। मिस्त्री अल्लाह दित्ता, मिस्त्री साहब बहुत शुक्रिया तुसी वक्त कढ के तशरीफ लियाए। यह दसो कि तुहानू किन्नी देर हुई है अपना राजगीरी छड्डे? मैनूं जी 10-10 साल हो गए राजगीरी छड्डे। अच्छा, पहले राजगीरी करदे सन। अच्छा, गुजारा क्यों दे छड़ी, क्यों आया, कोई डिग डुग तो नहीं सी पाए? गो तो या वैसे नहीं, गो तो क्यों डिगना सी, अल्लाह रहम करे, वैसे तो उन्होंने गल की जी जी ते छड़ देती फिर। हां जी, हुण अजकल दुकानदारी करने हैं जी, दुकानदारी कर दे। जाहिर है कि मुश्किलात ते पेश आंदियां ने, तुसां जिस वेले राजगीरी करदे सी ते ओहदे च तुहानू मुश्किलात भी पेश आंदियां सन? हाँ जी, बिल्कुल आउंदियां ने, पेश क्यों नहीं। मसल किस किस्म दी? कईयां किस्मां दी, जो नक्शा बनने दे विच। अच्छा, हाँ जी, कि किसी कंध सीधी डिग्गी हो गई, ਉਹਨੂੰ ਵੀ ਸਿੱਧਿਆ ਕਰ ਲਈਦਾ ਸੀ। ਅੱਛਾ ਅੱਛਾ, ਧਿਆਨ ਉਹਨਾਂ ਨੇ ਕਿਹਾ ਜੀ ਇੱਥੇ ਇਹ ਚੀਜ਼ ਬਣਾਓ, ਤਾਂ ਉਹਨੇ ਕਿਹਾ ਲੈਂਡਰ ਪਾਓ ਤੁਸੀਂ ਗਾਰਡਰ ਪਾ ਤੇ। ਹਾਂ, ਗਾਰਡਰ ਪਾ ਦੇ, ਫਿਰ ਉਹਨੇ ਕਹਿਣਾ ਜੀ ਇਹ ਗਲਤ ਹੋ ਗਿਆ। ਹਾਂ, ਗਲਤ ਹੋ ਗਿਆ। ਹਾਂਜੀ, ਅੱਛਾ, ਇਹ ਤਾਂ ਬਿਲਕੁਲ, ਹਾਂ ਬਿਲਕੁਲ ਆਉਂਦੀਆਂ ਨੇ ਮੁਸ਼ਕਲਾਂ ਤੇ, ਜ਼ਾਹਿਰ ਹੈ ਕਿ ਔਰ ਮੁਸ਼ਕਲਾਂ ਤੇ ਬੰਦਾ ਸੰਭਲਦਾ। ਹਾਂ ਬਿਲਕੁਲ। ਤੁਹਾਡਾ ਇੱਕ ਹੋਰ ਜਿਹੜਾ ਮੈਨੂੰ ਪਤਾ ਲੱਗਿਆ, ਜਿਸ ਤਰ੍ਹਾਂ ਸ਼ਮੀਮ ਖਾਨ ਨੇ ਕਿਹਾ ਕਿ ਤੁਹਾਨੂੰ ਮੌਸੀਕੀ ਨਾਲ ਬੜਾ ਸ਼ੌਕ ਹੈ, ਮੌਸੀਕੀ, ਹਾਂਜੀ, ਰੇਡੀਓ ਸੁਣਦੇ ਹੋ ਜੀ? ਹੁਣ ਵੀ? ਹਾਂ, ਹੁਣ ਵੀ ਸੁਣਦੇ। ਵਾਹ, ਮਾਸ਼ਾਅੱਲਾ, ਤੇ ਰੇਡੀਓ ਦੇ ਸਾਰੇ ਪ੍ਰੋਗਰਾਮ ਸੁਣਦੇ ਹੋ? ਨਹੀਂ ਜੀ, ਸਾਰੇ ਨਹੀਂ ਸੁਣੇ ਜਾਂਦੇ, ਸੁਬਹਾ ਦਾ ਪ੍ਰੋਗਰਾਮ ਸਲਾਉਣ ਦਾ ਸੁਣੀਦਾ। ਅੱਛਾ, ਹਾਂ, ਰਾਤ ਨੂੰ ਖਬਰਾਂ ਖੁਬਰਾਂ ਸੁਣੀਆਂ ਨੇ, ਹੋਰ ਵੀ ਕਈ ਸੁਣ ਲਈਦੇ ਨੇ। ਅੱਛਾ, ਹਾਂਜੀ, ਤੇ ਪਾਕਿਸਤਾਨ ਰੇਡੀਓ ਦਾ ਤੁਹਾਨੂੰ ਪ੍ਰੋਗਰਾਮ ਨਹੀਂ ਚੰਗੇ ਲੱਗਦੇ ਸੁਣਦੇ ਨੇ? ਹਾਂ, ਨਹੀਂ ਸੁਣੀਦੇ ਨੇ ਵੀ, ਕਿਉਂ ਨਹੀਂ ਸੁਣੀਦੇ? ਅੱਛਾ, ਹਾਂ, ਪਰ ਕੈਸੇ ਪ੍ਰੋਗਰਾਮ ਨੇ? ਜਦੋਂ ਅੱਲਾ ਜਨਤ ਨਸੀਬ ਕਰੇ ਨਿਜ਼ਾਮਦੀਨ ਸਾਹਿਬ ਹੁੰਦੇ ਸਨ, ਉਹਨਾਂ ਦੇ ਬਹੁਤ ਜ਼ਿਆਦਾ ਬਕਾਇਦਗੀ ਨਾਲ ਰੇਡੀਓ ਸੁਣੀਦਾ ਸੀ ਨਾ। ਅੱਛਾ, ਤੇ ਹੁਣ ਜਿਹੜਾ ਉਹ ਖਬਰਾਂ ਤੱਕ ਹੀ ਸਾਡਾ ਤਲਕ ਹੈ। ਅੱਛਾ, ਖਬਰਾਂ ਸੁਣਦੇ, ਬਾਖਬਰ ਰਹਿੰਦੇ? ਹਾਂਜੀ ਜੀ। ਤੇ ਤੁਹਾਨੂੰ ਕਿਹੜਾ ਹੋਰ ਮੈਨੂੰ ਪਤਾ ਲੱਗਿਆ, ਸ਼ਮੀਮ ਖਾਨ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹਨੇ ਮੌਸੀਕੀ ਦਾ ਸ਼ੌਕ ਆ, ਖਾਸ ਤੌਰ 'ਤੇ ਪੁਰਾਣੀ ਮੌਸੀਕੀ। ਹਾਂਜੀ ਹਾਂਜੀ, ਇਹ ਤੁਹਾਨੂੰ ਸ਼ੌਕ ਕਿੱਥੋਂ ਪੈਦਾ ਹੋਇਆ? ਇਹ ਜੀ, ਸਾਨੂੰ ਸ਼ੌਕ ਪੈਦਾ ਹੋਇਆ ਸਾਡੇ ਵਾਲਦ ਸਾਹਿਬ ਸੁਣਨ ਦਾ, ਜਨਤ ਨਸੀਬ ਕਰੇ, ਉਹ ਸੁਬਹਾ ਅਜ਼ਾਨਾਂ ਮੇਰੇ ਉੱਠ ਕੇ ਰੇਡੀਓ ਸੁਣਦੇ ਰਹੇ ਨੇ। ਅੱਛਾ, ਰੇਡੀਓ ਸੁਣਦੇ ਹਨ, ਜਿਹਦੇ ਵਿੱਚ ਇਸਮਾਇਲ ਆਜ਼ਾਦ ਕੁਆਲ ਜੀ ਜੀ, ਕੱਲਣ ਖਾਂ ਕੁਆਲ, ਦੀਨ ਮੰਗਲ ਕੁਆਲ, ਇਹਨਾਂ ਦੀਆਂ ਕੁਆਲੀਆਂ ਦੇ ਨਾਤਾਂ ਉਹ ਸੁਣਦੇ ਹੁੰਦੇ ਸਨ। ਅੱਛਾ, ਹਾਂਜੀ, ਅੱਛਾ, ਉਹਨਾਂ ਵੱਲੋਂ ਵੇਖ ਕੇ ਸਾਨੂੰ ਵੀ ਮਤਲਬ ਵੀ ਸ਼ੌਕ ਹੋਇਆ। ਅੱਛਾ, ਤੁਹਾਡੇ ਕੋਲ ਮੈਂ ਦੇਖਿਆ ਇੱਕ ਐਲਬਮ ਹੈ ਜਿਹਦੇ 'ਚ ਬੜੀਆਂ ਨਾਇਆਬ ਤਸਵੀਰਾਂ ਜੀ ਗੁਰੂਕਾਰਾਂ ਦੀ ਜੀ, ਉਸ ਜ਼ਮਾਨੇ ਦਾ ਜਦੋਂ ਪਾਕਿਸਤਾਨ ਨਹੀਂ ਸੀ ਬਣਿਆ ਉਸ ਤੋਂ ਪਹਿਲੇ ਦੀਆਂ, ਹਾਂਜੀ, ਔਰ ਪਾਕਿਸਤਾਨ ਬਣਨ ਤੋਂ ਬਾਅਦ, ਹਾਂਜੀ, ਜਿੰਨੇ ਗੁਰੂਕਾਰ ਨੇ, ਮੇਰਾ ਖਿਆਲ ਹੈ ਕੋਈ ਤੁਹਾਡੇ ਐਲਬਮ 'ਚ ਐਸੇ ਹੀ ਗੁਰੂਕਾਰ ਨਹੀਂ ਹੈ ਜਿਹਦੀ ਤਸਵੀਰ ਨਾ ਹੋਵੇ ਜੀ, ਇਹ ਸ਼ੌਕ ਹੈ? ਹਾਂ ਜੀ, ਬਿਲਕੁਲ ਜੀ, ਇਹ ਸ਼ੌਕ ਹੈ। ਜਦੋਂ ਮਤਲਬ ਕਲਾਮ ਸੁਣਨਾ ਨਾ, ਗਾਣਾ ਸੁਣਨਾ ਜਾਂ ਨਾ ਸੁਣਨੀ, ਜੇ ਉਹ ਗਾਉਣ ਵਾਲੇ ਦੇ ਨਾਲ ਸਾਨੂੰ ਮੁਹੱਬਤ ਬਹੁਤ ਜ਼ਿਆਦਾ ਹੋ ਜਾਂਦੀ। ਅੱਛਾ, ਫਿਰ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਵੀ ਉਹਦੀ ਸਾਨੂੰ ਤਸਵੀਰ ਲੱਭੇ। ਸ਼ਾਬਾਸ਼, ਹਾਂਜੀ, ਅਤੇ ਉਹ ਤਸਵੀਰ ਦੇ ਐਲਬਮ ਅਸੀਂ ਤਿਆਰ ਕਰ ਦਿੱਤੀ ਕਿ ਗਾਣ ਵਾਲੇ। ਹਾਂ ਬਿਲਕੁਲ, ਮੈਂ ਦੇਖਿਆ ਤੁਹਾਡੇ ਕੋਲ ਸਾਡੀ ਉਹਨਾਂ ਨਾਲ ਮੁਹੱਬਤ ਬਹੁਤ ਹੈ। ਅੱਛਾ, ਮੈਂ ਤੁਹਾਨੂੰ ਮੌਸੀਕੀ ਨਾਲ ਬਹੁਤ ਜ਼ਿਆਦਾ। ਹਾਂਜੀ ਹਾਂਜੀ, ਜਿਸ ਵੇਲੇ ਰਾਜਗੀਰੀ ਕਰਦੇ ਉਦੋਂ ਵੀ ਸੁਣਦੇ ਹੁੰਦੇ ਸੀ? ਹਾਂ ਜੀ, ਉਦੋਂ ਵੀ ਸੁਣਦੇ ਹੁੰਦੇ।
ਗਾਣਾ ਸੁਣਦੇ ਸੁਣਦੇ ਕੰਧ ਵਿੰਗੀ ਬਣ ਜਾਂਦੀ ਸੀਗੀ, ਇਹ ਵੀ ਹੋ ਸਕਦਾ ਹੁਣ ਪਿੱਛੇ ਉਸਤਾਦ ਹੋਣ ਤੇ ਫਿਰ ਵਿੰਗੀ ਨੀ ਬਣਦੀ। ਸਾਡੇ ਉਸਤਾਦ ਸਾਹਿਬ ਅਲੀ ਮਹਿਮਦ ਪਟਵਾਰੀ ਜੀ ਜਲੰਧਰ ਤੋਂ ਜਦੋਂ ਪਾਕਿਸਤਾਨ ਆਏ ਨੇ ਨਾ ਜੀ ਜੀ, ਤੇ ਉਹਨਾਂ ਦੀ ਡਿਊਟੀ ਲੱਗੀ ਫੈਸਲਾਬਾਦ ਦੇ ਮਕਾਨ ਤੇ ਦੁਕਾਨ ਲਾਟ ਕਰਨ ਦੀ। ਅੱਛਾ ਹਾਂਜੀ ਅੱਛਾ, ਅਸੀਂ ਉਹਨਾਂ ਦੀ ਮਤਲਬ ਉਸਤਾਦੀ ਕੀਤੀ, ਬਿਲਕੁਲ ਬਿਲਕੁਲ ਸਹੀ। ਸਾਨੂੰ ਇਹ ਵੀ ਸ਼ੌਕ ਬਈ ਹੱਥਾਂ ਨਾਲ ਮਿਹਨਤ ਕਰਕੇ ਪੈਸਾ ਕਮਾਉਣ ਦੀ ਤੇ ਮੌਸੀਕੀ ਸੁਣ ਲਈ, ਦੋ ਸ਼ੌਕ ਨੇ ਹੋਰ ਕੋਈ ਸ਼ੌਕ। ਅੱਛਾ, ਇਹ ਮੌਸੀਕੀ ਦੇ ਮੈਂ ਤੁਹਾਨੂੰ ਦੇਖਿਆ ਕਿ ਤੁਹਾਡੇ ਕੋਲ ਬੜੇ ਨਾਇਆਬ ਕਿਸਮ ਦੇ ਤਰਾਨੇ ਜੀ, ਜਿਹੜੇ ਕਿ ਪਾਕਿਸਤਾਨ ਬਣਨ ਤੋਂ ਪਹਿਲਾਂ ਜੀ ਹਜ਼ਰਤ ਕਾਇਦ ਆਜ਼ਮ ਰਹਿਮਤੁੱਲਾ ਅਲੈਹ ਦੀ ਉਹਨਾਂ ਦੀ ਸ਼ਾਨ ਚ ਲਿਖੇ ਗਏ। ਬਿਲਕੁਲ, ਪਾਕਿਸਤਾਨ ਨਹੀਂ ਸੀ ਬਣਿਆ, ਉਹਨਾਂ ਦੀ ਸ਼ਾਨ ਚ ਲਿਖੇ ਗਏ। ਪਾਕਿਸਤਾਨ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ज़माने में ज़मीं फ़िरदौस, पाकिस्तान की होगी ज़माने में ग़ुलामाने नबी मज़लूम को जन्नत बताने में, ग़ुलामाने नबी मज़लूम को जन्नत बताने में। चमन में सुबह दम कलियां वज़ू शबनम से कर लेगी, चमन में सुबह दम कलियां वज़ू शबनम से कर लेगी। अज़ा बुलबुल की पाकीज़ा हवाएं दोष पर लेगी, अदा बुलबुल की पाकी सा हवाएं दोष पर लेगी, अदा बुलबुल की पाकी सा हवाएं दोष पर लेगी। ये सुनकर हम गाएंगे परिंदे आशियाने में, जमी फिरदौस पाकिस्तान की होगी जमाने में, जमी फिरदौस पाकिस्तान की होगी जमाने में। ये तो ना कितों मिले ये जी, ਹੁਣ ਜ਼ਿੰਦਗੀ ਲੰਘ ਗਈ ਇਸ ਤਰ੍ਹਾਂ ਹੀ, ਕਿਸੇ ਨੇ ਦੱਸਿਆ ਨਾ ਫਲਾਣੇ ਸਾਹਿਬ ਰਿਕਾਰਡ ਨੇ, ਉਦੋਂ ਨੂੰ ਤੁਰ ਪਏ, ਕੰਮ ਛੱਡ ਕੇ ਉਦੋਂ ਨੂੰ ਤੁਰ ਪੈਣਾ, ਰਿਕਾਰਡ ਇਸ ਨੇ ਇਕੱਠੇ ਕੀਤੇ ਹੈ। ملت کا افتخار محمد علی جناح، ملت کا افتخار محمد علی جناح، اسلام کا وقار محمد علی جناح۔ اسلام یا ہند کا دل پر ہمارا، اسلام یا ہند کا دل پر ہمارا، بے تاج شہریار محمد علی جناح، بے تاج شہریار محمد علی جناح۔ جسکو اپنے لہو سے حسین نے، اس باغ کی بہار محمد علی جناح، اس باغ کی بہار محمد علی جناح۔ بار بار محمد علی جناح، ہے لبے بار بار محمد علی جناح۔ نازاں ہے جس پہ ماں
परजंदे नामदार मोहम्मद अली जिना परजंदे नामदार मोहम्मद अली जिना तराने यानी उस जमाने दी आवाजां अजकल सुनन नहीं मिलदियां। हाँ जी कितों लभे तुसी ये जी हुण मैं कह नहीं सकदा याद नहीं अच्छा, बड़ी अच्छा, बड़ी अच्छा। जगह तो दूरों दूरों लभे सिर्फ शौक सी। हाँ शौक सी ते उधर ही तुर पैना जिधर किसे ने दसना हुण भी यही करदे हुण भी यही करीदा पाकिस्तान हमारा। तकबीर के नारों से फिजा गूंज रही है फिजा गूंज रही है। तकबीर के नारों से फिजा गूंज रही है फिजा गूंज रही है। लहराएगा फिर परचम में इस्लाम हमारा लहराएगा फिर परचम में इस्लाम हमारा। फिरदौस का नक्शा है पाकिस्तान हमारा। इस्लाम ने ये तर्ज़े अमल हमको दिखाया अमल हमको सिखाया। इस्लाम ने ये तर्ज़े हमको सिखाया। गैरों को भी अपनाता है इखलाक हमारा गैरों को भी अपनाता है इखलाक हमारा। फिरदौस का नक्शा है पाकिस्तान हमारा। आए फालतू वक्त मौसीकी सुनदे हो मौसीकी इकट्ठी करदे जी। हां जी पुराने तो पुराना गाना हां जी पुराने तो पुराना तुहाडे कोल लभ जांदा। हां जी अच्छा मिली नगमियां दे हवाले नाल बात कर रहे सी कि तुसी मिली नगमे जिहड़े अज तक असी तुहाडे कोल सुने ने जी या तुसा जिहड़े सानू थोड़ी देर पहले सुना भी रहे सीगे और उहदे च मैं एक होर चीज भी देखी है कि तुहाडे शौक दी ओह मैं कदा के अखीर है कि उस जमाने दे पुराने जमाने दी ओह जिहड़ी मशीनां जी जिहड़ी चाबी नाल चलांदे सी। हां जी हां जी सूई बदलदे सीगे जी। इह तुसी हुण तक संभाल के रखी है वो जी तुहानू पहले दस्या भी मैं अपने हत्थां नाल मेहनत करन दा बहुत शौक मतलब मैं खुद कारीगर भी हैगा। अच्छा हाँ जी कारीगर भी है वहां उदों दीआं वी संभाल के रखियां ने कुछ दोस्तों को जिहड़ियां मिलियां ने मैं लै के सांभियां ने। अच्छा मेरे को दोस्त अजे लै भी जांदे ने। अच्छा हाँ जी ये उस जमाने जो उहदे च सूई नाल हाँ बिल्कुल लोहे दी सूई चलदी सी। हाँ जी अच्छा हुण तुसी अज कल उस जमाने च की फर्क महसूस करदे हो? वो वजह भी फर्क तो बहुत है। अच्छा जमाना तरक्की कर गया हर रिकॉर्ड से सुई बदलनी
ਤੇ ਹੁਣ ਕੋਈ ਸ਼ੈ ਨਹੀਂ ਬਦਲਣੀ ਤੇ ਤਿੰਨ ਤਿੰਨ ਘੰਟੇ ਚਾਰ ਚਾਰ ਦੀ ਰਿਕਾਰਡਿੰਗ ਇੱਕ ਕਾਰਡ ਦੇ ਵਿੱਚ ਹੋ ਜਾਂਦੀ ਉਹ ਫਰਕ ਤੇ ਬੜਾ ਲੇਕਿਨ ਮੁੱਢ ਹੋਈ ਹਾਂ ਮੁੱਢ ਹੋਈ ਦਾ ਮੁੱਢ ਹੋਈ ਹੈ ਉਹ ਤਸਵੀਰ ਵੀ ਉਹਦੀ ਬਣੀ ਹੋਈ ਤੇ ਮੁੱਢ ਹੋਈ ਅੱਛਾ ਉਹ ਖਤਮ ਨਹੀਂ ਹੋ ਸਕਦਾ ਇਸ ਵੇਲੇ ਤੁਹਾਡੇ ਕੋਲ ਕਿੰਨੇ ਕੁ ਹੋਏਗਾ ਅੰਦਾਜ਼ੇ ਦੇ ਮੁਤਾਬਕ ਰਿਕਾਰਡ ਜਿਹੜਾ ਕਿ ਤੁਸੀਂ ਉਸ ਤਰ੍ਹਾਂ ਟੋਕਰਾਂ 'ਚ ਦੱਸ ਦਿਓ ਰਿਕਾਰਡ ਹੋਣਾ ਜੀ ਪੁਰਾਣਾ ਹਾਂ ਪੁਰਾਣਾ 78 ਸਬੀਰ ਦਾ ਅੱਛਾ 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 ਦੋ ਢਾਈ ਹਜ਼ਾਰ ਹਾਂਜੀ ਅਤੇ ਕੇਸਟ ਜਿਹੜੀ ਉਹ ਮੇਰੇ ਕੋਲ 500-600 ਹੋਣੀ ਉਸ ਜ਼ਮਾਨੇ ਪੁਰਾਣੇ ਹਾਂ ਪੁਰਾਣੀ ਨਵੀਂ ਔਰ ਪੁਰਾਣੀ ਮਸੀਕੀ 'ਚ ਤੁਹਾਨੂੰ ਕੀ ਫਰਕ ਮਹਿਸੂਸ ਹੁੰਦਾ ਨਹੀਂ ਨਵੀਂ ਕਦੀ ਸੁਣੀ ਨਹੀਂ ਸਾਡਾ ਕੰਨ ਹੀ ਨਹੀਂ ਉੱਧਰ ਹੁੰਦਾ ਅਸੀਂ ਨਹੀਂ ਮਤਲਬ ਪੁਰਾਣੀ ਵੀ ਸੁਣਦੇ ਬਿਲਕੁਲ ਰੇਡੀਓ ਸੁਣਦੇ ਹਾਂ ਪੁਰਾਣੀ ਆਵਾਜ਼ ਸਾਡੇ ਕੰਨ 'ਚ ਪੈ ਜਾਵੇ ਅਸੀਂ ਉੱਥੇ ਖਲੋ ਜਾਂਦੇ ਹਾਂ ਮੈਂ ਤੁਹਾਡੀ ਸੁਣ ਕੇ ਗੱਲ ਗਾਂਹ ਜਾਈਦਾ ਐ ਨਹੀਂ ਸਹੀ ਸਹੀ ਤੁਹਾਡੇ ਕੋਲ ਮੈਂ ਜਿਹੜਾ ਦੇਖਿਆ ਤੁਹਾਡੀ ਜਿਹੜੀ ਹੈ ਤੁਸੀਂ ਜੋ ਕੁਛ ਤਸਵੀਰਾਂ ਸਾਨੂੰ ਦਿਖਾਈਆਂ ਨੇ ਆਪਣੇ ਐਲਬਮ ਦੇ ਇਹ ਬੜੀਆਂ ਪੁਰਾਣੀਆਂ ਗੁਲੂਕਾਰ ਜਿਹੜਾ ਕਿ ਅੱਜ ਕੱਲ੍ਹ ਦੇ ਮੇਰਾ ਖਿਆਲ ਹੈ ਕਿ ਤਬਕਾ ਜੀ ਮੈਂ ਵੀ ਸ਼ਾਮਿਲ ਹਾਂ ਸਾਰੇ ਹੀ ਸ਼ਾਮਿਲ ਹਾਂ ਉਹਨਾਂ ਦੇ ਨਾਵਾਂ ਦਾ ਵੀ ਨਹੀਂ ਪਤਾ ਜੀ ਤੁਸੀਂ ਇਹ ਸਾਰਾ ਕੁਛ ਤਸਵੀਰਾਂ ਕਿੱਥੋਂ ਇਕੱਠੀਆਂ ਕੀਤੀਆਂ ਇਹ ਜੀ ਜਦੋਂ ਰਿਕਾਰਡ ਲੱਭਦੇ ਨੇ 78 ਦੇ ਜੀ ਜੀ 78 ਦੇ ਰਿਕਾਰਡਾਂ ਦੀ ਕੰਪਨੀ ਵਾਲਿਆਂ ਨੇ ਮਸ਼ਹੂਰੀਆਂ ਦਿੱਤੀਆਂ ਹੁੰਦੀਆਂ ਅਤੇ ਉਹਨਾਂ ਤੋਂ ਤਾਂ ਤਸਵੀਰਾਂ ਮਿਲ ਜਾਂਦੀਆਂ ਨੇ ਕੋਈ ਕੇਸਟਾਂ ਤੋਂ ਮਿਲੀਆਂ ਕੁਛ ਅਖਬਾਰਾਂ ਤੋਂ ਮਿਲੀਆਂ ਜਿੱਥੋਂ ਵੀ ਮਿਲਣੀ ਹੈ ਉਹ ਫਿਰ ਕੰਪਿਊਟਰ 'ਤੇ ਲੈ ਜਾਣੀ ਅੱਛਾ ਤਸਵੀਰ ਵਾਲੇ ਨੂੰ ਆਖਣਾ ਵੀ ਇਹ ਇਸ ਸਾਈਜ਼ ਦੀ ਬਣਾ ਲਈ ਪਾਕਿਸਤਾਨ ਦੇ ਬੜੇ ਬੜੇ ਗੁਲੂਕਾਰ ਜਿਨ੍ਹਾਂ ਦੇ ਵਿੱਚ ਮੁਹਤਰਮਾ ਮਲਕਾ ਤਰਨਮ ਨੂਰ ਜਹਾਂ ਨਾਦੀ ਹਸਨ ਆਲਮ ਲੋਹਾਰ ਔਰ ਇਹ ਸਾਰੀਆਂ ਤਸਵੀਰਾਂ ਪੁਰਾਣੀਆਂ ਕੱਢ ਕੇ ਰੱਖੀਆਂ ਬਿਲਕੁਲ ਤੇ ਕਦੀ ਅੱਛਾ ਅੱਗੇ ਇਹ ਸ਼ੌਕ ਬੱਚਿਆਂ ਨੂੰ ਵੀ ਹੈ ਨਹੀਂ ਬੱਚਿਆਂ ਨੂੰ ਨਹੀਂ ਮੇਰੇ ਭਾਈ ਨੂੰ ਸ਼ੌਕ ਹੈ ਅੱਛਾ ਮੇਰੇ ਭਾਈ ਨੂੰ ਸ਼ੌਕ ਹੈ ਅਤੇ ਉਹ ਵੀ ਇਹ ਰੱਖਦੇ ਹਾਂਜੀ ਤੁਹਾਡੇ ਤਰਾਨੇ ਵੀ ਅਸੀਂ ਸੁਣਾਂਗੇ ਜੀ ਤੁਹਾਡੇ ਅਸੀਂ ਗੱਲਾਂ ਵੀ ਸੁਣਾਂਗੇ ਪੁਰਾਣੇ ਜ਼ਮਾਨੇ ਦੀਆਂ ਕਿ ਜ਼ਾਹਿਰ ਹੈ ਕਿ ਇਹ ਸਾਡਾ ਜਿਹੜਾ ਆ ਕੀਮਤੀ ਸਰਮਾਇਆ ਉਹ ਤੁਸੀਂ ਕਹਿੰਦੇ ਆ ਕਿ ਨਿਉਂ ਦੀਆਂ ਇੱਟਾਂ ਸ਼ਮੀਮ ਖਾਨ ਇਹ ਨਿਉਂ ਦੀਆਂ ਇੱਟਾਂ ਨੇ ਨਿਉਂ ਦੀ ਇੱਟਾਂ ਮਜ਼ਬੂਤ ਹੋਣ ਨਾਲ ਅਤੇ ਇਮਾਰਤ ਬੜੀ ਸ਼ਾਨਦਾਰ ਬਣਦੀ ਹੈ ਪਹਿਲਾਂ ਦਿੱਤਾ ਤੁਸਾਂ ਬੜੀਆਂ ਖੂਬਸੂਰਤ ਗੱਲਾਂ ਕੀਤੀਆਂ ਨੇ ਤਾਲੀਮ ਕਿੱਥੇ ਤੱਕ ਹਾਸਲ ਕੀਤੀ ਸੀ ਆਪਣੀ ਜ਼ਿੰਦਗੀ ਦੀ ਸੂਰਤ ਹਾਲ ਦੱਸੀ ਹੈ ਫਿਰ ਤੁਸੀਂ ਜਿਹੜਾ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਕੋਲ ਉਹ ਤਰਾਨੇ ਮੌਜੂਦ ਨੇ ਜਿਹੜੇ ਕਿ ਪਾਕਿਸਤਾਨ ਬਣਨ ਤੋਂ ਪਹਿਲੇ ਗਾਏ ਗਏ ਔਰ ਉਹਨਾਂ ਦੀ ਆਵਾਜ਼ਾਂ ਮਹਿਫੂਜ਼ ਨੇ ਮੈਂ ਵੀ ਉਹ ਸੁਣਿਆ ਤੁਸੀਂ ਉਹ ਸੁਣਾਇਆ ਵੀ ਆ ਤੇ ਆਖਰ ਦੇ ਵਿੱਚ ਮੈਂ ਤੁਹਾਡੀ ਖਿਦਮਤ 'ਚ ਅਰਜ਼ ਕਰਾਂਗਾ ਕਿ ਜਿਹੜੇ ਇਸ ਵੇਲੇ ਮਿਹਨਤ ਕਰ ਸਾਥੀ ਤੁਹਾਡਾ ਪ੍ਰੋਗਰਾਮ ਸੁਣ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ ਅਸੀਂ ਇਹ ਕਹਿਣਾ ਚਾਹਵਾਂਗੇ ਵੀ ਇਹ ਮੁਹੱਬਤ ਦੇ ਨਾਲ ਜਿਵੇਂ ਸਾਨੂੰ ਵੇਖਣਾ ਕਿਸੇ ਨੂੰ ਵੀ ਦੇਖਿਆ ਵੀ ਨਹੀਂ ਜਿਵੇਂ ਗੁਰੂ ਦੇ ਅਸੀਂ ਇੰਨੀ ਮੁਹੱਬਤ ਦੇ ਨਾਲ ਉਹਨਾਂ ਦੇ ਗਾਣੇ ਵੀ ਅਤੇ ਉਹਨਾਂ ਦੀਆਂ ਤਸਵੀਰਾਂ ਵੀ ਸਮਝੀਆਂ ਨੇ ਅਤੇ ਤੁਸੀਂ ਵੀ ਇਸ ਤਰ੍ਹਾਂ ਆਪਣੀ ਇਸ ਮੁਹੱਬਤ ਦੇ ਨਾਲ ਹੀ ਇਹ ਵਤਨ ਪਾਕਿਸਤਾਨ ਨੂੰ ਤਰੱਕੀ ਦੇ ਵੱਲ ਤੋਰੋ ਵਾਹ ਵਾਹ ਕਿਉਂਕਿ ਪਾਕਿਸਤਾਨ ਹੀ ਸਾਰਾ ਕੁਛ ਹੈ ਬਿਲਕੁਲ ਜੀ ਇਹ ਉਹ ਤਰਾਨੇ ਸੁਣੀਏ ਤਾਂ ਫਿਰ ਹੀ ਪਤਾ ਲੱਗਦਾ ਵੀ ਇਹ ਕਿਵੇਂ ਬਣਿਆ ਪਾਕਿਸਤਾਨ ਕਿਵੇਂ ਹਾਸਲ ਕੀਤਾ ਗਿਆ ਬਿਲਕੁਲ ਹਾਂਜੀ ਅਤੇ ਇਹਨੂੰ ਅਸੀਂ ਸਬਰ ਦੇ ਨਾਲ ਸਾਂਭਾਂਗੇ ਆਪਣੇ ਘਰ ਨੂੰ ਇਹਨੂੰ ਸਾਂਭੀਏ ਬਿਲਕੁਲ ਸਹੀ ਹੈ ਘਰ ਸਾਡਾ ਜਿਹਦਾ ਆਪਣੇ ਘਰ ਦਾ ਖਿਆਲ ਰੱਖੀਦਾ ਇਹ ਵੀ ਸਾਡਾ ਘਰ ਹੈ ਹਾਂ ਬਿਲਕੁਲ ਅਸਾਂ ਇਹਦਾ ਖਿਆਲ ਰੱਖਣਾ ਇਹਦੀ ਇੱਜ਼ਤ 'ਚ ਵਾਧਾ ਕਰਨਾ ਇਹਦੀ ਹਿਫਾਜ਼ਤ ਕਰਨੀ ਹੈ ਇਹਦੀ ਖਿਦਮਤ ਕਰਨੀ ਅਤੇ ਤੁਸੀਂ ਫਿਰ ਆਉਣ ਵਾਲੀਆਂ ਨਸਲਾਂ ਨੂੰ ਵੀ ਇਹ ਵੀ ਕਹੋਗੇ ਪਾਕਿਸਤਾਨ ਨਾਲ ਮੁਹੱਬਤ ਕਰੋ ਕਰੋ ਪਾਕਿਸਤਾਨ ਦਾ ਸੀ ਔਰ ਇਨਸ਼ਾਅੱਲਾ ਪਾਕਿਸਤਾਨ ਕਿਆਮਤ ਤੱਕ ਕਾਇਮ ਰਹੇ ਹਾਂਜੀ ਸਾਡੀਆਂ ਮੁਹੱਬਤਾਂ ਸਾਡਾ ਸਾਰਾ ਕੁਝ ਸਾਡਾ ਸੋਹਣਾ ਪਾਕਿਸਤਾਨ ਤੁਸੀਂ ਤਸ਼ਰੀਫ ਲੈ ਸਾਡੇ ਸਟੂਡੀਓ 'ਚ ਵਕਤ ਕੱਢਿਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਾਹਿਰ ਨਾਮ ਪਾਕਿਸਤਾਨ ਹੈ ਕਿਆ ਹੀ ਪਾਕਿਜ਼ਾ ਤਾਹਿਰ ਨਾਮ ਪਾਕਿਸਤਾਨ ਹੈ ਬਿਰਦ ਲਬ ਹਰ ਵਕਤ ਸੁਬਹੋ ਸ਼ਾਮ ਪਾਕਿਸਤਾਨ ਹੈ ਬਿਰਦ ਲਬ ਹਰ ਵਕਤ ਸੁਬਹੋ ਸ਼ਾਮ ਪਾਕਿਸਤਾਨ ਹੈ ਕੌਮ ਕੇ ਆਗਾਜ਼ ਯਕਜੇਤੀ ਸੇ ਯੇ ਉਕਦਾ ਖੁਦਾ ਖੁਦਾ
अपनी जद्दोजहद का अंजाम पाकिस्तान है, अपनी जद्दोजहद का अंजाम पाकिस्तान है। तो ये है हिंदू में शेखों ब्राह्मण के लिए फिल हकीकत अमन का पैगाम पाकिस्तान है, फिल हकीकत अमन का पैगाम पाकिस्तान है। आज हर एक की जुबान पर है इसी का तस्करा, आज हर एक की जुबान पर है इसी का तस्करा, इस कदर मकबूल खासो आम पाकिस्तान है, इस कदर मकबूल खासो आम पाकिस्तान है। बेशको बेशाएबा बेशको बेशाइमा बेरब अनादिश्तरी, मुखलसाना सही का इनाम पाकिस्तान है, मुखलसाना सही का इनाम पाकिस्तान है। ही पाकिजा ताहिर नाम पाकिस्तान है, क्या ही पाकिजा ताहिर नाम पाकिस्तान है। जी मेहनतकश भाइयों, हुणे तुसी सिलसिला मसाली मेहनतकश नाल मुलाकात विच मिस्त्री अलादिता साहब होरां दीआं चंगीआं चंगीआं गल्लां सुणीआं। ਇਹ ਰਾਜਗੀਰੀ ਵੀ ਕਰਦੇ ਸਨ, ਅੱਜ ਕੱਲ ਇੱਕ ਦੁਕਾਨ ਵੀ ਚਲਾ ਰਹੇ ਨੇ। ਇਸ ਤੋਂ ਜੈਸਾ ਕਿ ਅਸ ਭਾਈ ਨੇ ਇਹਨਾਂ ਨਾਲ ਗੱਲਬਾਤ ਚੋਂ ਪੁੱਛਿਆ ਕਿ ਇਹ ਇੱਕ ਪੁਰਾਣੀ ਮੌਸੀਕੀ ਦਾ ਵੀ ਬਹੁਤ ਸ਼ੌਕ ਹੈ ਇਹਨਾਂ ਨੂੰ, ਪੁਰਾਣੀ ਮੌਸੀਕੀ ਇਕੱਠਾ ਕਰਦੇ ਨੇ, ਰੇਡੀਓ ਆਡੀਓ ਮਕੈਨਿਕ ਵੀ ਨੇ, ਤੇ ਯਕੀਨਨ ਤੁਹਾਨੂੰ ਇਹਨਾਂ ਦੀਆਂ ਗੱਲਾਂ ਬਹੁਤ ਪਸੰਦ ਆਈਆਂ ਹੋਣਗੀਆਂ, ਔਰ ਤੁਹਾਡੇ ਦਿਲ ਦੇ ਅੰਦਰ ਵੀ ਇਹ ਹੌਸਲਾ ਪੈਦਾ ਹੋਇਆ ਹੋਏਗਾ ਕਿ ਤੁਸੀਂ ਵੀ ਇਸੇ ਤਰ੍ਹਾਂ ਮਿਹਨਤ ਕਰੋ ਤੇ ਪਾਕਿਸਤਾਨ ਦੀ ਤਰੱਕੀ ਤੇ ਖੁਸ਼ਹਾਲੀ ਦੇ ਕੰਮਾਂ 'ਚ ਵੱਧ ਕੇ ਅੱਗੇ ਹਿੱਸਾ ਆਪਣਾ ਵੰਡਾਓ। ਤੇ ਇਹਦੇ ਨਾਲ ਹੀ ਪ੍ਰੋਗਰਾਮ ਮਿਹਨਤ ਮੱਥੇ ਚਮਕਣ ਤਾਰੇ ਦਾ ਵੇਲਾ ਤੋੜ ਅਪਰਿਆ। ਜਾਂਦਿਆਂ ਜਾਂਦਿਆਂ ਛੋਟੀ ਜਿਹੀ ਗੱਲ ਤੁਹਾਡਾ ਕਰਾਂਗੀ ਕਿ ਖੁਦ ਵੀ ਖੁਸ਼ ਰਹੋ ਤੇ ਦੂਸਰਿਆਂ ਨੂੰ ਵੀ ਖੁਸ਼ ਰੱਖੋ। ਤੇ ਇਹਦੇ ਨਾਲ ਹੀ ਆਪਣੀ ਮੇਜ਼ਬਾਨ ਸ਼ਮੀਮ ਖਾਨ, ਪ੍ਰੋਡਿਊਸਰ ਜ਼ਕਾਉਦੀਨ ਆਸਿਫ ਤੇ ਰਿਕਾਰਡਿੰਗ ਇੰਜੀਨੀਅਰ ਉਸਮਾਨ ਅਹਿਮਦ ਨੂੰ ਇਜਾਜ਼ਤ ਦਿਓ। ਰੱਬ ਰਾਖਾ।